Hello everyone, welcome to Study Shortcuts. Here study becomes easier. ਤਾਂ ਜੀ ਨਵੀਂ ਭਰਤੀ ਜਿਹੜੀ ਨਿਕਲੀ ਉਸ ਦੇ ਰਿਗਾਰਡਿੰਗ ਇਨਫੋਰਮੇਸ਼ਨ ਤੁਹਾਡੇ ਲਈ ਲੈ ਕੇ ਆਏ ਹਾਂ। ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ, ਜਿਸ ਨਾਲ ਆਉਣ ਵਾਲੀ ਸਾਰੀ ਲੇਟੈਸਟ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਸਿਰ ਮਿਲ ਜਾਏਗੀ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜੀ ਭਰਤੀ ਨਿਕਲੀ ਹੈ ਜੀ, ਉਹ ਨਿਕਲੀ ਹੈ ਫੂਡ ਕਾਰਪੋਰੇਸ਼ਨ ਆਫ ਇੰਡੀਆ FCI ਦੇ ਵਿੱਚ। ਰਿਕਰੂਟਮੈਂਟ ਨੋਟਿਸ ਹੈ, ਡਿਟੇਲ ਦੇ ਵਿੱਚ ਆਪਾਂ ਪੜ੍ਹਦੇ ਹਾਂ। ਇਹ ਜਿਹੜਾ ਨੋਟਿਸ ਹੈ, ਮੈਂ ਤੁਹਾਨੂੰ ਦ ਟ੍ਰਿਬਿਊਨ ਦਾ ਨੋਟਿਸ ਜਿਹੜਾ ਸ਼ੋ ਕਰ ਰਹੀ ਹਾਂ। ਇਸ ਤੋਂ ਇਲਾਵਾ ਤੁਸੀਂ ਇਹਨਾਂ ਦੀ ਓਫੀਸ਼ੀਅਲ ਵੈਬਸਾਈਟ ਤੇ ਜਾ ਕੇ ਵੀ ਇਸਨੂੰ ਚੈੱਕ ਕਰ ਸਕਦੇ ਹੋ। ਦ ਫੂਡ ਕਾਰਪੋਰੇਸ਼ਨ ਆਫ ਇੰਡੀਆ, one of the largest public sector undertaking ensuring the food security of the nation, invites ਔਨਲਾਈਨ ਐਪਲੀਕੇਸ਼ਨ। ਹਾਂਜੀ, ਐਪਲੀਕੇਸ਼ਨਸ ਜਿਹੜੀਆਂ ਨੇ ਉਹ ਔਨਲਾਈਨ ਹੀ ਜਿਹੜੀਆਂ ਨੇ ਉਹ ਸਬਮਿਟ ਕਰਨੀਆਂ ਨੇ। ਫੋਰ ਦਾ ਪੋਸਟ, ਕਿਹੜੀ ਪੋਸਟ ਨਿਕਲੀ ਹੈ ਜੀ, ਤੁਸੀਂ ਇੱਥੇ ਦੇਖ ਸਕਦੇ ਹੋ। ਅਸਿਸਟੈਂਟ ਜਨਰਲ ਮੈਨੇਜਰ, ਅਸਿਸਟੈਂਟ ਜਨਰਲ ਮੈਨੇਜਰ ਦੀ ਹੈਗੀ ਹੈ ਜੀ। ਜਨਰਲ ਐਡਮਿਨਿਸਟ੍ਰੇਸ਼ਨ, ਟੈਕਨੀਕਲ ਅਕਾਊਂਟਸ ਲੋ ਐਂਡ ਮੈਡੀਕਲ ਆਫਿਸਰ ਦੀ ਜਿਹੜੀ ਇੱਥੇ ਪੋਸਟ ਨਿਕਲੀਆਂ ਨੇ। ਫੋਰ ਇਟਸ ਆਫਿਸਿਸ ਸਪਰੈਡ ਆਲ ਓਵਰ ਕੰਟਰੀ, ਤਾਂ ਪੂਰੇ ਇੰਡੀਆ ਦੀ, ਆਲ ਓਵਰ ਇੰਡੀਆ ਦੀ ਜਿਹੜੀ ਪੋਸਟ ਹੈ ਉਹ ਨਿਕਲੀਆਂ ਨੇ। ਫਰੋਮ ਐਲੀਜੀਬਲ ਕੈਂਡੀਡੇਟਸ who fulfill the prescribed qualification, age and experiences। ਤਾਂ ਜੋ ਵੀ ਇਸਦੀ ਏਜ ਕੁਆਲੀਫਿਕੇਸ਼ਨ ਵਗੈਰਾ ਹੈਗੀਆਂ ਨੇ ਜੀ, ਉਸਦੇ ਅਕੋਰਡਿੰਗ ਜਿਹੜੇ ਐਲੀਜੀਬਲ ਕੈਂਡੀਡੇਟਸ ਆ ਉੱਥੇ ਔਨਲਾਈਨ ਅਪਲਾਈ ਕਰ ਸਕਦੇ ਆ। ਆਲ ਓਵਰ ਇੰਡੀਆ ਦੀ ਜਿਹੜੀ ਇਹ ਪੋਸਟ ਹੈਗੀਆਂ ਨੇ। ਅਤੇ ਇਹ ਹੈਗੇ ਜੀ ਇਸ ਦੀ ਓਫੀਸ਼ੀਅਲ ਵੈਬਸਾਈਟ, ਅਤੇ ਇਸ ਵੈਬਸਾਈਟ 'ਤੇ ਜਾ ਕੇ ਤੁਸੀਂ ਇਸਦਾ ਡਿਟੇਲ ਜਿਹੜਾ ਨੋਟਿਸ ਔਰ ਕੀ ਕੁਆਲੀਫਿਕੇਸ਼ਨ ਵਗੈਰਾ ਹੈ ਡਿਟੇਲ ਦੇ ਵਿੱਚ ਦੇਖ ਸਕਦੇ ਹੋ। For detail regarding eligibility criteria, reservation, age, etc., candidate may please refer to the detailed advertisement। ਇਸ ਤੋਂ ਇਲਾਵਾ ਜਿਹੜਾ ਡਿਟੇਲਡ ਐਡਵਰਟੀਜ਼ਮੈਂਟ ਜਿਹੜਾ ਆਏਗਾ, ਇੰਪਲੋਇਮੈਂਟ ਨਿਊਜ਼ਪੇਪਰ ਰੋਜ਼ਗਾਰ ਸਮਾਚਾਰ, ਤਾਂ ਇਹ ਜਿਹੜਾ ਹੈਗਾ ਇੱਕ ਰੋਜ਼ਗਾਰ ਸਮਾਚਾਰ ਨਿਊਜ਼ਪੇਪਰ, ਤਾਂ ਇਹਦੇ ਵਿੱਚ 27 ਤਰੀਕ ਨੂੰ ਅੱਜ ਇਹ ਜਿਹੜਾ ਡਿਟੇਲਡ ਐਡਵਰਟੀਜ਼ਮੈਂਟ ਉਹ ਆਇਆ। ਫਿਰ ਤੁਸੀਂ ਇਹਨਾਂ ਦੀ ਓਫੀਸ਼ੀਅਲ ਵੈਬਸਾਈਟ 'ਤੇ ਜਾ ਕੇ ਜਿਹੜਾ ਦੇਖ ਸਕਦੇ ਹੋ। ਸਬਮਿਸ਼ਨ ਆਫ ਔਨਲਾਈਨ ਐਪਲੀਕੇਸ਼ਨ ਫਾਰਮ ਵਿਲ ਕਮੈਂਸ ਫਰੋਮ 1 ਮਾਰਚ ਤੋਂ ਜੀ ਇਹਨਾਂ ਦੀ ਐਪਲੀਕੇਸ਼ਨਸ ਭਰਨੇ ਸ਼ੁਰੂ ਹੋ ਜਾਣਗੇ ਸਵੇਰੇ 10 ਵਜੇ ਤੋਂ। ਤਾਂ ਲਾਸਟ ਡੇਟ ਫॉर ਔਨਲਾਈਨ ਐਪਲੀਕੇਸ਼ਨ ਇਜ਼ 31 ਮਾਰਚ। ਤਾਂ 31 ਮਾਰਚ ਜਿਹੜੀ ਇਸ ਦੀ ਲਾਸਟ ਡੇਟ ਹੈ, ਅਤੇ ਲਿਖੀਆਂ ਹੋਈਆਂ ਨੇ ਡੇਟਸ ਤੁਸੀਂ ਦੇਖ ਸਕਦੇ ਹੋ। 1 ਮਾਰਚ ਤੋਂ ਲੈ ਕੇ 31 ਮਾਰਚ ਤੱਕ ਜਿਹੜੀਆਂ ਹੈਗੀਆਂ ਨੇ ਇਹਦੀ ਭਰਨ ਦੀ ਡੇਟ ਹੈਗੀ ਹੈ ਜੀ। ਅਤੇ ਅੱਛੀ ਓਪਰਚੁਨਿਟੀਜ਼ FC ਦੀਆਂ ਆਲ ਓਵਰ ਇੰਡੀਆ ਦੀ ਜਿਹੜੀ ਪੋਸਟ ਹੈਗੀਆਂ ਨੇ, ਅਤੇ ਪੋਸਟ ਵੀ ਕਾਫੀ ਅੱਛੀਆਂ ਨੇਗੀਆਂ। ਓਫੀਸ਼ੀਅਲ ਵੈਬਸਾਈਟ 'ਤੇ ਤੁਸੀਂ ਇਹਦਾ ਡਿਟੇਲ ਨੋਟੀਫਿਕੇਸ਼ਨ ਵੀ ਦੇਖ ਸਕਦੇ ਹੋ। 1 ਮਾਰਚ ਤੋਂ ਜਿਹੜੀਆਂ ਭਰਨੀਆਂ ਸ਼ੁਰੂ ਹੋ ਜਾਣਗੀਆਂ, 31 ਮਾਰਚ ਜਿਹੜੀ ਇਸ ਦੀ ਲਾਸਟ ਡੇਟ ਹੈਗੀ ਹੈ। ਅਗਰ ਤੁਹਾਨੂੰ ਓਫੀਸ਼ੀਅਲ ਵੈਬਸਾਈਟ ਤੋਂ ਕਲੀਅਰ ਹੋ ਰਹੀ ਸਾਰੀ ਗੱਲ, ਦੈਨ ਓਕੇ। ਅਗਰ ਫਿਰ ਵੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਤੇ ਪੁੱਛ ਸਕਦੇ ਹੋ। ਆਪਾਂ ਤੁਹਾਨੂੰ ਓਫੀਸ਼ੀਅਲ ਨੋਟੀਫਿਕੇਸ਼ਨ ਵੀ ਜਿਹੜਾ ਫਿਰ ਡਿਟੇਲ ਦੇ ਵਿੱਚ ਦੱਸ ਦੇਵਾਂਗੇ। ਥੈਂਕ ਯੂ।